ਲਿਨਕਸ ਉੱਤੇ ਇਕਲਿਪਸ ਇੰਸਟਾਲ ਬਾਰੇ ਇਸ ਸਪੋਕਨ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰੀਅਲ ਵਿੱਚ ਅਸੀਂ ਉਬੁੰਟੂ ਅਤੇ ਰੈਡ ਹੈਟ ਆਪਰੇਟਿੰਗ ਸਿਸਟਮ ਉੱਤੇ ਇਕਲਿਪਸ ਇੰਸਟਾਲ ਕਰਨਾ ਸਿੱਖਾਂਗੇ। ਇਸ ਟਿਊਟੋਰੀਅਲ ਲਈ ਅਸੀਂ ਉਬੁੰਟੂ 11.10 ਦੀ ਵਰਤੋਂ ਕਰ ਰਹੇ ਹਾਂ। ਇਸ ਟਿਊਟੋਰੀਅਲ ਬਾਰੇ ਸਹੀ ਤਰ੍ਹਾਂ ਜਾਣਨ ਲਈ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਇੰਟਰਨੈਟ ਕਨੈਕਸ਼ਨ ਅਤੇ ਲਿਨਕਸ ਵਿੱਚ ਟਰਮਿਨਲ ਦੀ ਵਰਤੋਂ ਕਰਨ ਬਾਰੇ ਜਾਣਕਾਰੀ। ਤੁਹਾਡੇ ਕੋਲ ਰੂਟ ਐਕਸੈਸ ਜਾਂ ਸੁਡੋ ਦੀ ਆਗਿਆ ਵੀ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਰੂਟ ਜਾਂ ਸੁਡੋ ਦੇ ਬਾਰੇ ਪਤਾ ਨਹੀਂ ਹੈ ਤਾਂ ਚਿੰਤਾ ਨਾ ਕਰੋ, ਤੁਸੀਂ ਟਿਊਟੋਰੀਅਲ ਵਰਤ ਕੇ ਅੱਗੇ ਵਧ ਸਕਦੇ ਹੋ। ਜੇਕਰ ਤੁਸੀਂ ਪ੍ਰੋਕਸੀ ਦੀ ਵਰਤੋਂ ਕਰਨ ਵਾਲੇ ਨੈਟਵਰਕ ਉੱਤੇ ਹੋ ਤਾਂ ਤੁਹਾਡੇ ਕੋਲ ਪ੍ਰੋਕਸੀ ਦਾ ਐਕਸੈਸ ਹੋਣਾ ਚਾਹੀਦਾ ਹੈ। ਜੇਕਰ ਨਹੀਂ ਤਾਂ ਸੰਬੰਧਿਤ ਟਿਊਟੋਰੀਅਲ ਲਈ ਕਿਰਪਾ ਸਾਡੀ ਵੈਬਸਾਈਟ ਉੱਤੇ ਜਾਓ। ਕਮਾਂਡ ਦੀ ਵਰਤੋਂ ਕਰਕੇ ਹੁਣ ਸਾਨੂੰ ਉਬੁੰਟੂ ਉੱਤੇ ਇਕਲਿਪਸ ਇੰਸਟਾਲ ਕਰਨਾ ਚਾਹੀਦਾ ਹੈ ਅਤੇ ਰੈਡ ਹੈਟ ਉੱਤੇ ਵੀ ਅਜਿਹਾ ਹੀ ਕਰਨ ਲਈ ਕੁੱਝ ਪਰਿਵਰਤਨਾਂ ਦੇ ਬਾਰੇ ਵਿੱਚ ਸਿੱਖਣਾ ਜ਼ਰੂਰੀ ਹੈ। ਹੁਣ ਟਰਮਿਨਲ ਖੋਲਦੇ ਹਾਂ। Ctrl Alt ਅਤੇ T ਦਬਾਓ। ਇਹ ਉਬੁੰਟੂ ਵਿੱਚ ਟਰਮਿਨਲ ਦੀ ਸ਼ੁਰੂਆਤ ਕਰਦਾ ਹੈ। ਜੇਕਰ ਤੁਸੀਂ ਪ੍ਰੋਕਸੀ ਦੀ ਵਰਤੋਂ ਕਰਨ ਵਾਲੇ ਨੈਟਵਰਕ ਉੱਤੇ ਹੋ ਤਾਂ ਤੁਹਾਨੂੰ ਉਸਨੂੰ ਟਰਮਿਨਲ ਉੱਤੇ ਸੈਟ ਕਰਨਾ ਹੋਵੇਗਾ। ਜੇਕਰ ਤੁਹਾਨੂੰ ਪਤਾ ਨਹੀਂ ਕਿ ਪ੍ਰੋਕਸੀ ਕੀ ਹੈ, ਉਪਯੋਗਿਤ ਨੈਟਵਰਕ ਉੱਤੇ ਨਹੀਂ ਹੋ ਸਕਦੇ, ਤੁਸੀਂ ਇਹ ਸਟੈਪ ਛੱਡ ਸਕਦੇ ਹੋ। ਜੋ ਪ੍ਰੋਕਸੀ ਵਰਤ ਰਹੇ ਹਨ ਉਨ੍ਹਾਂ ਨੂੰ ਇਸ ਨੂੰ ਸੈਟ ਕਰਨਾ ਹੋਵੇਗਾ। ਪ੍ਰੋਕਸੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਲਈ ਯੂਜ਼ਰਨੇਮ ਅਤੇ ਪਾਸਵਰਡ ਦੀ ਲੋੜ ਹੈ, ਜਦੋਂ ਕਿ ਦੂਜੇ ਲਈ ਨਹੀਂ। ਸੰਬੰਧਿਤ ਵਿਅਕਤੀ ਵੱਲੋਂ ਤੁਸੀਂ ਵਰਤੋਂ ਕੀਤੀ ਜਾ ਰਹੀ ਪ੍ਰੋਕਸੀ ਦੀ ਕਿਸਮ ਦਾ ਪਤਾ ਲਗਾਓ। ਟਰਮਿਨਲ ਉੱਤੇ ਟਾਈਪ ਕਰੋ ਸੁਡੋ ਸਪੇਸ -s ਪ੍ਰੋਂਪਟ ਹੋਣ ਤੇ ਪਾਸਵਰਡ ਟਾਈਪ ਕਰੋ। ਧਿਆਨ ਦਿਓ, ਜਿਵੇਂ ਤੁਸੀਂ ਪਾਸਵਰਡ ਟਾਈਪ ਕਰਦੇ ਹੋ, ਇੱਥੇ ਐਸਟਰਿਕ ਜਾਂ ਹੋਰ ਸਿੰਬਲ ਦੇ ਰੂਪ ਵਿੱਚ ਕੋਈ ਵੀ ਫੀਡਬੈਕ ਨਹੀਂ ਹੈ। enter ਦਬਾਓ। ਧਿਆਨ ਦਿਓ ਕਿ ਪ੍ਰੋਂਪਟ ਸਿੰਬਲ ਡਾਲਰ ਤੋਂ ਹੈਸ਼ ਵਿੱਚ ਬਦਲ ਗਿਆ ਹੈ। ਹੁਣ ਟਾਈਪ ਕਰੋ ਐਕਸਪੋਰਟ ਸਪੇਸ http ਅੰਡਰਸਕੋਰ ਪ੍ਰੋਕਸੀ ਇਕੁਅਲ ਟੋ http://tuser:/tspwd at 10.24.2:8080। ਇਸ ਕਮਾਂਡ ਵਿੱਚ ਪ੍ਰੋਕਸੀ ਆਥੈਂਟੀਕੇਸ਼ਨ ਲਈ ਟਸੂਸਰ ਯੂਜ਼ਰਨੇਮ ਅਤੇ ਟਸਪੀਡਬਲਿਊਡ ਪਾਸਵਰਡ ਹੈ। ਕਿਰਪਾ ਕਰਕੇ ਆਪਣੀ ਜ਼ਰੂਰਤ ਦੇ ਅਨੁਸਾਰ ਵੈਲਿਊ ਨੂੰ ਬਦਲੋ। 10.24.0.2 ਪ੍ਰੋਕਸੀ ਦਾ ਹੋਸਟ ਐਡਰਸ ਹੈ ਅਤੇ 8080 ਪੋਰਟ ਨੰਬਰ ਹੈ। ਆਪਣੀ ਲੋੜ ਦੇ ਅਨੁਸਾਰ ਇਹਨਾਂ ਡਿਟੇਲਸ ਨੂੰ ਵੀ ਬਦਲੋ। enter ਦਬਾਓ। ਕੁੱਝ ਕੇਸਾਂ ਵਿੱਚ ਨੈਟਵਰਕ ਨੂੰ ਆਥੈਂਟੀਕੇਸ਼ਨ ਦੀ ਲੋੜ ਨਹੀਂ ਹੁੰਦੀ ਹੈ। ਅਜਿਹੇ ਕੇਸਾਂ ਵਿੱਚ ਯੂਜ਼ਰਨੇਮ ਅਤੇ ਪਾਸਵਰਡ ਦਾ ਹਿੱਸਾ ਖਾਲੀ ਛੱਡਿਆ ਜਾ ਸਕਦਾ ਹੈ। ਮੇਰੇ ਪ੍ਰੋਕਸੀ ਨੂੰ ਆਥੈਂਟੀਕੇਸ਼ਨ ਦੀ ਲੋੜ ਨਹੀਂ ਹੈ, ਸੋ ਮੈਂ ਉਨ੍ਹਾਂ ਦੀ ਡਿਟੇਲਸ ਨੂੰ ਮਿਟਾ ਰਿਹਾ ਹਾਂ। ਪੂਰਵ ਕਮਾਂਡ ਲਈ ਅਪ ਐਰੋ ਦਬਾਓ ਅਤੇ ਯੂਜ਼ਰਨੇਮ ਅਤੇ ਪਾਸਵਰਡ ਮਿਟਾਓ ਅਤੇ enter ਦਬਾਓ। ਇਹ ਕਮਾਂਡ ਐਚਟੀਟੀਪੀ ਪ੍ਰੋਕਸੀ ਸੈਟ ਕਰਦੀ ਹੈ। ਸਾਨੂੰ ਪਤਾ ਹੈ ਕਿ ਐਚਟੀਟੀਪੀਐਸ ਪ੍ਰੋਕਸੀ ਕਿਵੇਂ ਸੈਟ ਕਰਦੇ ਹਨ। ਪਿਛਲੀ ਕਮਾਂਡ ਉੱਤੇ ਜਾਣ ਲਈ ਅਪ ਐਰੋ ਦਬਾਓ ਅਤੇ ਐਚਟੀਟੀਪੀ ਵੱਲੋਂ ਐਚਟੀਟੀਪੀਐਸ ਵਿੱਚ ਤਬਦੀਲੀ ਲਈ s ਟਾਈਪ ਕਰੋ ਅਤੇ enter ਦਬਾਓ। ਅਸੀਂ ਸਫਲਤਾਪੂਰਵਕ ਪ੍ਰੋਕਸੀ ਸੈਟ ਕੀਤੀ ਹੈ। ਨਾਰਮਲ ਪ੍ਰੋਂਪਟ ਉੱਤੇ ਵਰਤਣ ਲਈ Ctrl+D ਦਬਾਓ। ਕਲੀਅਰ ਟਾਈਪ ਕਰੋ ਅਤੇ ਸਕਰੀਨ ਕਲੀਅਰ ਕਰਨ ਲਈ enter ਦਬਾਓ। ਹੁਣ ਅਸੀਂ ਇਕਲਿਪਸ ਇੰਸਟਾਲ ਕਰਾਂਗੇ। ਟਾਈਪ ਕਰੋ ਸੁਡੋ ਸਪੇਸ ਐਪਟ -get ਸਪੇਸ ਅਪਡੇਟ। ਇਹ ਕਮਾਂਡ ਸਾਰੇ ਉਪਲੱਬਧ ਸੋਫਟਵੇਅਰ ਦੀ ਸੂਚੀ ਦਰਸਾਉਂਦੀ ਹੈ। enter ਦਬਾਓ। ਤੁਹਾਡੇ ਇੰਟਰਨੇਟ ਦੀ ਰਫ਼ਤਾਰ ਦੇ ਅਨੁਸਾਰ ਇਹ ਸੋਫਟਵੇਅਰ ਦੀ ਸੂਚੀ ਫੈਚ ਕਰਨ ਵਿੱਚ ਸਮਾਂ ਲੈਂਦੀ ਹੈ। ਆਪਰੇਸ਼ਨ ਪੂਰਾ ਹੋ ਗਿਆ ਹੈ। ਜਦੋਂ ਟਰਮਿਨਲ $prompt ਰਿਟਰਨ ਕਰਦਾ ਹੈ, ਕਲੀਅਰ ਟਾਈਪ ਕਰੋ ਅਤੇ ਸਕਰੀਨ ਕਲੀਅਰ ਕਰਨ ਲਈ enter ਦਬਾਓ। ਟਾਈਪ ਕਰੋ ਸੁਡੋ ਸਪੇਸ ਐਪਟ
get space install space eclipse ਅਤੇ enter ਦਬਾਓ। ਇਹ ਕਮਾਂਡ ਸਿਸਟਮ ਉੱਤੇ Eclipse ਸੌਫਟਵੇਅਰ ਲਿਆ ਕੇ ਇੰਸਟਾਲ ਕਰਦਾ ਹੈ। ਲਾਈਨ ਉੱਤੇ ਧਿਆਨ ਦਿਓ ਜੋ ਦਰਸਾਉਂਦੀ ਹੈ needs to get 10.8 MB। ਤੁਹਾਡੇ ਸਿਸਟਮ ਦੇ ਆਧਾਰ ਉੱਤੇ ਇਹ ਨੰਬਰ ਵੱਖ ਹੋਵੇਗਾ ਅਤੇ ਤੁਹਾਡੇ ਇੰਟਰਨੈਟ ਦੀ ਰਫ਼ਤਾਰ ਦੇ ਆਧਾਰ ਉੱਤੇ ਪੈਕੇਜ ਦਰਸਾਉਣ ਲਈ ਵੱਖ ਸਮਾਂ ਲੱਗੇਗਾ। Y ਜਾਂ N ਦੇ ਪ੍ਰੌਂਪਟ ਉੱਤੇ Y ਟਾਈਪ ਕਰੋ ਅਤੇ enter ਦਬਾਓ। ਸਾਰੇ ਜ਼ਰੂਰੀ ਪੈਕੇਜ ਡਾਊਨਲੋਡ ਹੋ ਗਏ ਹਨ ਅਤੇ ਸਿਸਟਮ ਵਿੱਚ ਖੋਲ ਦਿੱਤੇ ਗਏ ਹਨ। ਜਦੋਂ ਟਰਮਿਨਲ ਡਾਲਰ ਪ੍ਰੌਂਪਟ ਉੱਤੇ ਪਰਤਦਾ ਹੈ ਤਾਂ ਸਾਰੀ ਇੰਸਟਾਲੇਸ਼ਨ ਪੂਰੀ ਹੋ ਜਾਂਦੀ ਹੈ। ਹੁਣ ਚੈੱਕ ਕਰਦੇ ਹਾਂ ਕਿ ਕੀ Eclipse ਇੰਸਟਾਲ ਹੋ ਗਿਆ ਹੈ ਅਤੇ ਸਿਸਟਮ ਉੱਤੇ ਉਪਲੱਬਧ ਹੈ। Alt F2 ਦਬਾਓ। ਡਾਇਲਾਗ ਬਾਕਸ ਵਿੱਚ Eclipse ਟਾਈਪ ਕਰੋ ਅਤੇ enter ਦਬਾਓ। ਇਹ Eclipse ਐਪਲੀਕੇਸ਼ਨ ਦੀ ਸ਼ੁਰੂਆਤ ਕਰਦਾ ਹੈ। ਜੇਕਰ Eclipse ਇੰਸਟਾਲ ਨਹੀਂ ਹੋਇਆ ਤਾਂ ਇਹ ਐਪਲੀਕੇਸ਼ਨ ਨਹੀਂ ਖੋਲੇਗਾ। ਸਾਨੂੰ ਵਰਕਸਪੇਸ ਲਾਂਚਰ ਪ੍ਰੌਂਪਟ ਮਿਲੇਗਾ। ਅੱਗੇ ਵਧਣ ਲਈ OK ਕਲਿਕ ਕਰੋ ਅਤੇ ਸਾਨੂੰ ਵੈਲਕਮ ਟੂ ਐਕਲਿਪਸ ਪੇਜ ਮਿਲਦਾ ਹੈ। ਇਸ ਦਾ ਮਤਲਬ ਹੈ ਸਿਸਟਮ ਉੱਤੇ Eclipse ਸਫਲਤਾਪੂਰਵਕ ਇੰਸਟਾਲ ਹੋਇਆ ਹੈ। ਡੇਬੀਅਨ, ਕੁਬੁੰਟੂ ਅਤੇ ਜ਼ੁਬੁੰਟੂ ਉੱਤੇ Eclipse ਇੰਸਟਾਲ ਕਰਨ ਦੀ ਪ੍ਰਕਿਰਿਆ ਉਬੁੰਟੂ ਦੇ ਸਮਾਨ ਹੀ ਹੈ। ਰੈਡ ਹੈਟ ਉੱਤੇ Eclipse ਇੰਸਟਾਲ ਕਰਨ ਦੀ ਪ੍ਰਕਿਰਿਆ ਉਬੁੰਟੂ ਦੇ ਸਮਾਨ ਹੀ ਹੈ। ਫਰਕ ਸਿਰਫ ਫੈਚ ਅਤੇ ਇੰਸਟਾਲ ਹੋਣ ਵਾਲੀਆਂ ਉਪਯੋਗਿਤ ਕਮਾਂਡਸ ਵਿੱਚ ਹੈ। ਸੌਫਟਵੇਅਰ ਦੀ ਸੂਚੀ ਫੈਚ ਕਰਨ ਲਈ ਸੁਡੋ ਸਪੇਸ ਯੂਮ ਸਪੇਸ ਅਪਡੇਟ ਵਰਤੋ। Eclipse ਇੰਸਟਾਲ ਕਰਨ ਲਈ ਸੁਡੋ ਸਪੇਸ ਯੂਮ ਸਪੇਸ ਇੰਸਟਾਲ ਸਪੇਸ Eclipse ਵਰਤੋ। ਫੇਡੋਰਾ, ਸੈਂਟੋਸ ਅਤੇ ਸੂਜ਼ੇ ਲਿਨਕਸ ਉੱਤੇ Eclipse ਇੰਸਟਾਲ ਕਰਨ ਦੀ ਪ੍ਰਕਿਰਿਆ ਰੈਡ ਹੈਟ ਦੇ ਸਮਾਨ ਹੀ ਹੈ। ਇਸ ਦੇ ਨਾਲ ਹੀ ਅਸੀਂ ਟਿਊਟੋਰਿਅਲ ਦੇ ਅੰਤ ਉੱਤੇ ਆ ਗਏ ਹਾਂ। ਅਸੀਂ ਦੇਖਿਆ ਕਿ ਉਬੁੰਟੂ ਅਤੇ ਸਮਾਨ ਆਪਰੇਟਿੰਗ ਸਿਸਟਮ ਅਤੇ ਰੈਡ ਹੈਟ ਅਤੇ ਸਮਾਨ ਆਪਰੇਟਿੰਗ ਸਿਸਟਮ ਉੱਤੇ Eclipse ਕਿਵੇਂ ਇੰਸਟਾਲ ਕਰਨਾ ਹੈ। ਇਸ ਟਿਊਟੋਰਿਅਲ ਲਈ ਅਸਾਈਨਮੈਂਟ ਦੇ ਰੂਪ ਵਿੱਚ ਹੋਰ ਆਪਰੇਟਿੰਗ ਸਿਸਟਮ ਪਤਾ ਕਰੋ ਜਿਸ ਵਿੱਚ Eclipse ਲਈ ਸੇਮ ਇੰਸਟਾਲੇਸ਼ਨ ਪ੍ਰਕਿਰਿਆ ਹੋਵੇ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਜ਼ਿਆਦਾ ਜਾਣਕਾਰੀ ਲਈ ਹੇਠਾਂ ਦਿੱਤੇ ਲਿੰਕ ਉੱਤੇ ਉਪਲੱਬਧ ਵੀਡੀਓ ਵੇਖੋ। ਇਹ ਸਪੋਕਨ ਟਿਊਟੋਰਿਅਲ ਪ੍ਰੋਜੇਕਟ ਬਾਰੇ ਮੁੱਢਲੀ ਜਾਣਕਾਰੀ ਦਿੰਦਾ ਹੈ। ਜੇਕਰ ਤੁਹਾਡੇ ਕੋਲ ਬੈਂਡਵਿਡਥ ਵਧੀਆ ਨਹੀਂ ਹੈ ਤਾਂ ਤੁਸੀਂ ਡਾਊਨਲੋਡ ਕਰਕੇ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲ ਦੀ ਵਰਤੋਂ ਕਰਕੇ ਪ੍ਰਯੋਗਸ਼ਾਲਾਵਾਂ ਲਗਾਉਂਦੀ ਹੈ ਅਤੇ ਆਨਲਾਈਨ ਟੈਸਟ ਪਾਸ ਕਰਨ ਵਾਲਿਆਂ ਨੂੰ ਸਰਟੀਫਿਕੇਟ ਵੀ ਪ੍ਰਦਾਨ ਕੀਤੇ ਜਾਂਦੇ ਹਨ। ਜ਼ਿਆਦਾ ਜਾਣਕਾਰੀ ਲਈ contact@spoken-tutorial.org ਤੇ ਲਿਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਮਿਨਿਸਟਰੀ ਦੇ ਨੈਸ਼ਨਲ ਮਿਸ਼ਨ ਆਫ ਐਜੂਕੇਸ਼ਨ ਥ੍ਰੂ ICT ਦੁਆਰਾ ਸਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜ਼ਿਆਦਾ ਜਾਣਕਾਰੀ ਇਸ ਲਿੰਕ ਉੱਤੇ ਉਪਲੱਬਧ ਹੈ। IIT ਮੁੰਬਈ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।